ਜਾਏ ਲਰੋ ਨਿਸ਼ਚੇ ਕਰ ਆਪਣੀ ਜੀਤ ਕਰੋ ਜੇ ਸੁਣੋ ਸੁਣਾਵਾਂ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਵੇ ਉਹ ਨਿੱਕੀਆਂ ਨਿੱਕੀਆਂ ਜਿੰਦਾ ਸੀ ਨਾ ਕੋਈ ਰਾਜਾ ਰਾਣੀ ਵੇ ਜੇ ਸੁਣੋ ਸੁਣਾਵਾਂ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਵੇ ਉਹ ਨਿੱਕੀਆਂ ਨਿੱਕੀਆਂ ਜਿੰਦਾ ਸੀ ਨਾ ਕੋਈ ਰਾਜਾ ਰਾਣੀ ਵੇ ਨਾ ਸਬਰ ਸਿਦਕ ਤੋਂ ਡੋਲਿਆ ਜੋ ਛੋਟਾ ਸੀ ਉਹ ਬੋਲਿਆ ਹੈ ਕਈ ਦਾ ਸੁਬਿਆ ਕਰ ਲਾ ਜਿਹੜੀ ਤੂੰ ਕਰਨੀ ਆ ਮਨ ਆਈ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ? ਬਸ ਮਹਾਰਾਜ ਜੀ, ਗੁਰੂ ਮਹਾਰਾਜ ਦੇ ਮੈਂ ਕਹਾਂਗਾ ਸਾਰੇ ਸ਼ਹਾਦਤ ਜਿਹੜਾ ਦਿਵਸ ਚੱਲ ਰਿਹਾ ਉਹਦੇ ਵਾਸਤੇ ਵੀ ਅਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਵਾਸਤੇ ਵੀ ਲੋਕ ਇਕੱਠੇ ਹੋਏ ਨੇ ਅਤੇ ਅਸੀਂ ਖੁਸ਼ ਹਾਂ। ਥੈਂਕ ਯੂ, ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਜੀ, ਥੈਂਕ ਯੂ। ਲਈ ਹਸਬੈਂਡ ਤਿਆਰੀ ਪੂਰੀ ਕਰ ਰਹੇ ਆ, ਹੈਲਪ ਕਰ ਰਹੇ ਹੋ ਤੁਸੀਂ? ਹਾਂਜੀ ਬਿਲਕੁਲ ਬਿਲਕੁਲ, ਅਸੀਂ ਵੀ ਤੇ ਬੱਚੇ ਵੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਵਾਟ ਯੂ ਵਾਂਟ ਟੂ ਸੇ? ਇਲੈਕਸ਼ਨ ਕਰ ਕੀ ਕਰਨਗੇ, ਕੀ ਦੇ ਵਾਂਟ ਟੂ ਸੈਲ ਹੈਲਪ ਕਮਿਊਨਿਟੀ ਔਰ ਸਮਥਿੰਗ? ਹਾਂਜੀ ਬਿਲਕੁਲ, ਕਮਿਊਨਿਟੀ ਦੀ ਪੂਰੀ ਹੈਲਪ ਹੋਏਗੀ ਕਿਉਂਕਿ ਜਿੰਨੇ ਤੋਂ ਜਿੰਨੇ ਸਾਡੇ ਆਪਣੇ ਬੰਦੇ ਜਾਣਗੇ ਅੱਗੇ, ਕਹਿੰਦੇ ਨਾ ਯੂ ਹੈਵ ਟੂ ਬੀ ਔਨ ਦਾ ਟੇਬਲ ਟੂ ਬੀ ਪਾਰਟ ਆਫ ਦਾ ਮੈਨਿਊ, ਹੈ ਨਾ? ਸੋ ਇਸ ਕਰਕੇ ਉਹ ਤਾਂ ਹੀ ਹੋ ਸਕਦਾ ਹੈ, ਕੋਈ ਚੇਂਜਿਸ ਕੋਈ ਬਦਲਾਅ ਤਾਂ ਹੀ ਲਿਆ ਸਕਦੇ, ਕੋਈ ਅਵੇਅਰਨੈਸ ਤਾਂ ਹੀ ਲਿਆ ਸਕਦੇ ਜੇ ਕੋਈ ਆਪਣਾ ਬੰਦਾ ਹੋਏ ਉੱਥੇ ਔਰ ਉਹ ਫਿਰ ਆਪਣੇ ਆਪਣਿਆਂ ਨੂੰ ਖਿੱਚਦੇ ਹੈਗੇ। ਥੈਂਕ ਯੂ ਜੀ, ਥੈਂਕ ਯੂ ਜੀ, ਤੁਸੀਂ ਤਾਂ ਬੜੇ ਪ੍ਰੋਫੈਸ਼ਨਲ ਡੈਂਟਿਸਟ ਹੋ, ਐਂਡ ਯੂ ਆਰ ਹੈਲਪਿੰਗ ਹਿਮ। ਥੈਂਕ ਯੂ ਜੀ, ਸੋ ਨਾਈਸ ਆਫ ਯੂ, ਥੈਂਕ ਯੂ ਜੀ, ਥੈਂਕ ਯੂ। ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਹਰ ਸੋ ਜਬ ਜਾਏ ਲਰੋ, ਨਿਸ਼ਚੇ ਕਰ ਆਪਣੀ ਜੀਤ ਕਰੋ, ਜੇ ਸੁਣੋ ਸੁਣਾਵਾਂ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਵੇ ਉਹ ਨਿੱਕੀਆਂ ਨਿੱਕੀਆਂ ਜਿੰਦਾ ਸੀ ਨਾ ਕੋਈ ਰਾਜਾ ਰਾਣੀ ਵੇ ਜੇ ਸੁਣੋ ਸੁਣਾਵਾਂ ਅੱਜ ਮੈਂ ਤੁਹਾਨੂੰ ਇੱਕ ਕਹਾਣੀ ਵੇ ਉਹ ਨਿੱਕੀਆਂ ਨਿੱਕੀਆਂ ਜਿੰਦਾ ਸੀ ਨਾ ਕੋਈ ਰਾਜਾ ਰਾਣੀ ਵੇ ਨਾ ਸਬਰ ਸਿਦਕ ਤੋਂ ਡੋਲਿਆ ਜੋ ਛੋਟਾ ਸੀ ਉਹ ਬੋਲਿਆ ਕਈ ਦਾ ਸੁਬਿਆ ਕਰ ਲਾ ਜਿਹੜੀ ਤੂੰ ਕਰਨੀ ਆ ਮਨ ਆਈ
तू बंदिया की बंड लेगा दस तेरी की औकात है।